ਕਿ ਜਿਵੇਂ ਪਿਛਲੇ ਸਮੇਂ 'ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਅਤੇ ਪੰਥ ਰਤਨ ਦੀ ਉਪਾਧੀ ਦਿੱਤੀ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਫਕਰੇ ਕੌਮ ਅਤੇ ਆਪਣਾ ਪੰਥ ਰਤਨ ਦੀ ਉਪਾਧੀ ਨਾਲ ਨਵਾਜਿਆ ਜਾਵੇ? ਕੋਈ ਨਹੀਂ, ਵਿਚਾਰ ਕਰਾਂਗੇ। ਇੱਕ ਮਿੰਟ, ਮੈਨੂੰ ਨਹੀਂ ਪਤਾ ਉਹਨਾਂ ਨੇ ਕਿਸ ਪ੍ਰਸੰਗ 'ਚ ਬਿਆਨ ਦਿੱਤਾ ਹੈ, ਪਰ ਇਹ ਜਿਹੜਾ ਕੋਰੀਡੋਰ ਹੈ ਇਹ ਦੋਨਾਂ ਮੁਲਕਾਂ ਦੇ ਵਿੱਚ ਸਾਂਝ ਵਧਾਊਗਾ ਘਟਾਊਗਾ ਨਹੀਂ? ਉਹ ਬੜੀ ਮਾੜੀ ਗੱਲ ਹੋਈ ਹੈ ਕਿ ਭਾਰਤ ਸਰਕਾਰ ਨੂੰ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਦੁਨੀਆ 'ਚ ਕਿਤੇ ਵਾਪਰਨੀਆਂ ਨਹੀਂ ਚਾਹੀਦੀਆਂ। ਸਿੱਖਾਂ ਦੀ ਦਸਤਾਰ ਜਿਹੜੀ ਹੈ ਇਹ ਸਿਰਫ ਸਿਰ ਢੱਕਣ ਲਈ ਕੱਪੜਾ ਨਹੀਂ ਹੈ, ਬਲਕਿ ਸਿੱਖਾਂ ਦੀ ਦਸਤਾਰ ਜਿਹੜੀ ਹੈ ਸਿੱਖਾਂ ਦੇ ਆਣ ਸ਼ਾਨ ਦਾ ਪ੍ਰਤੀਕ ਹੈ, ਔਰ ਇਹਦੀ ਜਿਹੜੀ ਹੈ ਕਿਸੇ ਵੀ ਕਿਸਮ ਦੇ ਉੱਤੇ ਬੇਅਦਬੀ ਜਿਹੜੀ ਹੈ ਇਹ ਨਾ ਬਰਦਾਸ਼ਤਯੋਗ ਹੈ, ਔਰ ਭਾਰਤ ਸਰਕਾਰ ਦਾ ਜਿਹੜਾ ਫਰਜ਼ ਹੈ ਕਿ ਉਹ ਇਸ ਤਰ੍ਹਾਂ ਦੀਆਂ ਦੁਨੀਆ ਭਰ ਦੇ ਵਿੱਚ ਜਿਹੜੀਆਂ ਆਪਣੀਆਂ ਏਜੰਸੀਆਂ ਦੇ ਰਾਹੀਂ ਯਤਨ ਕਰਕੇ ਘਟਨਾਵਾਂ ਨਾ ਵਾਪਰਨ, ਅਤੇ ਬਾਹਰਲੇ ਸਿੱਖਾਂ ਨੂੰ ਵੀ ਜਿਹੜੀ ਹੈ ਇਹੋ ਅਪੀਲ ਹੈ ਕਿ ਉਹ ਸਿੱਖ ਪਹਿਚਾਣ ਦਾ ਮੁੱਦਾ ਜਿਹੜਾ ਹੈ ਉਹਨੂੰ ਅਹਿਮ ਮੰਨਦੇ ਹੋਏ ਸਿੱਖ ਪਹਿਚਾਣ ਨੂੰ ਜਿਹੜਾ ਹੈ ਉਹ ਹੋਰ ਜ਼ਿਆਦਾ ਗੈਰ ਸਿੱਖ ਲੋਕਾਂ ਦੇ ਵਿੱਚ ਪ੍ਰਸਾਰਨ ਪ੍ਰਚਾਰਨ ਦੇ ਯਤਨ ਕਰਨ 'ਚ। ਅੱਜ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੈਮੋਰੈਂਡਮ ਦੇ ਕੇ ਹਟੇ ਹਾਂ ਤੁਹਾਡੀ ਹਾਜ਼ਰੀ ਦੇ ਵਿੱਚ, ਕਿਉਂਕਿ ਪਿਛਲੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਜਿਹੜਾ ਮਨਾਇਆ ਗਿਆ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀਆਂ ਸੇਵਾਵਾਂ ਕੀਤੀਆਂ ਨੇ ਅਤੇ ਪਿਛਲੇ ਸਮਿਆਂ ਦੇ ਵਿੱਚ ਪਿਛਲੀ ਸਰਕਾਰ ਵਿੱਚ ਵੀ ਕੀਤੀਆਂ ਅਤੇ ਉਹਨਾਂ ਦੇ ਬਜ਼ੁਰਗਾਂ ਵੱਲੋਂ ਪਿਛਲੇ ਗੁਰਦੁਆਰਾ ਸਾਹਿਬ ਜਿਵੇਂ ਕਰਤਾਰਪੁਰ ਸਾਹਿਬ ਹੈ, ਆਪਣਾ ਗੁਰਦੁਆਰਾ ਬੇਰ ਸਾਹਿਬ ਆ, ਉਹਨਾਂ ਦੀ ਉਸਾਰੀ ਵੀ ਇਹਨਾਂ ਨੇ ਕਰਵਾਈ ਸੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਮੰਗ ਕੀਤੀ ਹੈ ਕਿ ਜਿਵੇਂ ਪਿਛਲੇ ਸਮੇਂ 'ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਅਤੇ ਪੰਥ ਰਤਨ ਦੀ ਉਪਾਧੀ ਦਿੱਤੀ ਹੈ, ਉਹਨਾਂ ਨੇ ਤਾਂ ਅਕਾਲ ਤਖ਼ਤ ਸਾਹਿਬ ਨੂੰ ਠੁੱਡੇ ਵੀ ਮਾਰੇ ਆ ਅਤੇ ਹੋਰ ਕੁਛ ਵੀ ਕੀਤਾ, ਪਰ ਇਹਨਾਂ ਤਾਂ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਪੂਰੀਆਂ ਤਨਦੇਹੀ ਨਾਲ ਕੀਤੀਆਂ, ਬਤੌਰ ਸਿੱਖ ਕੀਤੀਆਂ ਨੇ, ਅਤੇ ਇਹਨਾਂ ਦਾ ਹੁਣ ਫਰਜ਼ ਬਣਦਾ ਕਿ ਇਹਨਾਂ ਨੂੰ ਫਕਰੇ ਕੌਮ ਅਤੇ ਆਪਣਾ ਪੰਥ ਰਤਨ ਦੀ ਉਪਾਧੀ ਨਾਲ ਨਵਾਜਿਆ ਜਾਵੇ। ਅੱਜ ਅਸੀਂ ਇਹ ਮੰਗ ਕਰਨ ਵਾਸਤੇ ਆਏ ਸੀ ਅਤੇ ਉਹ ਅਸੀਂ ਜਥੇਦਾਰ ਸਾਹਿਬ ਨੇ ਕਿਹਾ ਵੀ ਅਸੀਂ ਇੱਥੇ ਵਿਚਾਰ ਕਰਕੇ ਛੇਤੀ ਫੈਸਲਾ ਕਰਾਂਗੇ। ਕੋਈ ਨਹੀਂ, ਵਿਚਾਰ ਕਰਾਂਗੇ। ਇਹਦੇ 'ਤੇ ਫੈਸਲਾ ਜਿਹੜਾ ਹੁੰਦਾ ਨਾ ਇਹ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਹੀ ਹੁੰਦਾ ਹੁੰਦਾ ਹੈ, ਇਕੱਲੇ ਸਿੰਘ ਸਾਹਿਬ ਫੈਸਲਾ ਇਕੱਲੇ ਨਹੀਂ ਕਰਦੇ। ਹਾਂਜੀ, ਵਿਚਾਰ ਕਰਾਂਗੇ। ਅੱਛਾ, ਜਿਹੜੇ ਮੰਗ ਪੱਤਰ ਦੇ ਕੇ ਗਏ ਜੀ, ਉਹਨਾਂ ਨੇ ਇਲਜ਼ਾਮ ਲਗਾਏ ਆ ਕਿ ਬਾਦਲ ਸਾਹਿਬ ਨੂੰ ਜਿਹੜਾ ਫਕਰੇ ਕੌਮ ਦਿੱਤਾ ਗਿਆ ਉਹਨਾਂ ਨੇ ਉੱਤੇ ਮਾਰੇ ਆ ਅਕਾਲ ਤਖ਼ਤ ਦੇ ਜਥੇਦਾਰ। ਕਦੋਂ? ਮੈਨੂੰ ਇਹਦੇ ਬਾਰੇ ਪਤਾ ਨਹੀਂ, ਪੁਰਾਣੀ ਕੋਈ ਗੱਲ ਹੋਣੀ ਹੈ, ਮੈਨੂੰ ਨਹੀਂ ਪਤਾ।